ਸ੍ਰੀ ਅਕਾਲ ਸੇਂਟ ਸੋਲਜ ਟਾਈਮਸ ਤੋਂ ਮੈਂ ਹਾਂ ਕੋਮਲ ਔਰ ਅੱਜ ਅਸੀਂ ਪਹੁੰਚੇ ਹਾਂ ਜੀ ਓਲੰਪੀਅਨ ਸੁਰਜੀਤ ਹਾਕੀ ਸਟੇਡੀਅਮ ਬਲਟਨ ਪਾਰਕ ਜਲੰਧਰ ਦੇ ਵਿੱਚ ਜਿੱਥੇ ਗੇਮਾਂ ਹੋ ਰਹੀਆਂ 66ਵੀਂ ਪੰਜਾਬ ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ 2022 ਔਰ 23 ਦੀਆਂ ਸੋ ਬਹੁਤ ਸਾਰੇ ਬੱਚੇ ਪਹੁੰਚੇ ਨੇ ਜੀ ਆਪਣੀ 17 ਸਾਲ ਦੀ ਉਮਰ ਦੇ ਏਜ ਦੇ ਬੱਚੇ ਜੋ ਕਿ ਅੱਜ ਖੇਡਣਗੇ ਇਸ ਗੇਮਾਂ ਵਿੱਚ ਔਰ ਆਪਣਾ ਇੱਕ ਨਾਮ ਰੋਸ਼ਨ ਕਰਨਗੇ ਔਰ ਨਾਲ ਦੀ ਨਾਲ ਲੜਕੀਆਂ ਦਾ ਮੈਚ ਵੀ ਸ਼ੁਰੂ ਹੋਣ ਵਾਲਾ ਹੈ 3 ਤਰੀਕ ਤੱਕ ਇਹ ਮੈਚ ਲਗਾਤਾਰ ਚੱਲਣਗੇ ਸੋ ਆਓ ਦੇਖਦੇ ਖਾਸ ਅੱਜ ਦਾ ਇਹ ਮੈਚ ਅਕਸਰ ਅਸੀਂ ਉਹਨਾਂ ਸ਼ਖਸੀਅਤਾਂ ਨਾਲ ਗੱਲਬਾਤ ਕਰਾਉਂਦੇ ਹਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਕੁਛ ਵੱਖਰੀਆਂ ਮੱਲਾਂ ਮਾਰੀਆਂ ਹੋਣ ਸੋ ਸਾਡੇ ਨਾਲ ਜੀ ਦਰੋਣਾਚਾਰੀਆ ਅਵਾਰਡੀ ਸਰਦਾਰ ਰਜਿੰਦਰ ਸਿੰਘ ਜੀ ਓਲੰਪੀਅਨ ਹਾਕੀ ਕੋਚ ਪੰਜਾਬ ਸੋ ਉਹਨਾਂ ਦੇ ਨਾਲ ਅਸੀਂ ਕਰਦੇ ਹਾਂ ਗੱਲਬਾਤ ਕਿ ਅੱਜ ਹਾਕੀ ਸਟੇਡੀਅਮ ਦੇ ਵਿੱਚ ਮੈਚ ਹੋ ਰਹੇ ਨੇ ਸੋ ਮੈਚਾਂ ਦੇ ਵਿੱਚ ਕਿਹੜੇ ਕਿਹੜੇ ਬੱਚੇ ਪਲੇਅ ਕਰ ਰਹੇ ਨੇ ਔਰ ਕਿੱਥੋਂ ਕਿੱਥੋਂ ਆਏ ਨੇ ਉਹ ਵੀ ਪੁੱਛਦੇ ਹਾਂ ਸਰ ਬਹੁਤ ਬਹੁਤ ਸਵਾਗਤ ਥੈਂਕ ਯੂ ਤੁਹਾਡਾ ਮੈਡਮ ਜੀ ਬਹੁਤ ਬਹੁਤ ਪੰਜਾਬ ਦੇ ਸਾਰੇ ਡਿਸਟ੍ਰਿਕਟ 23 ਡਿਸਟ੍ਰਿਕਟ ਜਿਨ੍ਹਾਂ ਦੀਆਂ ਟੀਮਾਂ ਆਈਆਂ ਇੰਟਰ ਡਿਸਟ੍ਰਿਕਟ ਪੰਜਾਬ ਚੈਂਪੀਅਨਸ਼ਿਪ ਹੋ ਰਹੀ ਇੰਟਰ ਡਿਸਟ੍ਰਿਕਟ ਸੋ ਸਕੂਲਾਂ ਦੇ ਬੱਚੇ ਆਏ ਆ ਔਰ ਬਹੁਤ ਹੀ ਸੋਹਣੀਆਂ ਟੀਮਾਂ ਬਣੀਆਂ ਡਿਸਟ੍ਰਿਕਟਾਂ ਦੀਆਂ ਔਰ ਬਹੁਤ ਹੀ ਵਧੀਆ ਹਾਕੀ ਦੇਖਣ ਨੂੰ ਮਿਲ ਰਹੀ ਹੈ ਪਰਸੋਂ ਤੋਂ ਸੋ ਉਮੀਦ ਹੈ ਕਿ ਇਸੇ ਤਰ੍ਹਾਂ ਬੱਚੇ ਖੇਡਦੇ ਰਹਿਣਗੇ ਔਰ ਪੰਜਾਬ ਦਾ ਔਰ ਇੰਡੀਆ ਦਾ ਨਾਮ ਕਰਨਗੇ ਹੁਣ ਤੱਕ ਕਿੰਨੇ ਮੈਚ ਚੱਲ ਚੁੱਕੇ ਨੇ ਦੇਖੋ 23 ਟੀਮਾਂ ਸੀ 23 ਵਿੱਚੋਂ ਘੱਟੋ ਘੱਟ 35 ਮੈਚ ਹੋ ਚੁੱਕੇ ਆ ਔਰ ਲੜਕੀਆਂ ਦਾ ਵੀ ਅੱਜ ਸਟਾਰਟ ਹੋਇਆ ਉਹਨਾਂ ਦੀਆਂ ਵੀ 23 ਟੀਮਾਂ ਆ ਸੋ ਉਹਨਾਂ ਦੇ ਵੀ ਨੌਕਆਊਟ ਦੇ ਹਿਸਾਬ ਨਾਲ ਮੈਚ ਹੋਣਗੇ ਫਿਰ ਜਾ ਕੇ ਫਾਈਨਲ ਹੋਏਗਾ ਕਦੋਂ ਤੱਕ ਮੈਚ ਚੱਲਣਗੇ ਇਹ 3 ਤਰੀਕ ਤੱਕ ਇਹਨਾਂ ਦਾ ਫਾਈਨਲ ਆ ਅੱਜ ਲੜਕੇ ਬੋਇਜ਼ ਦਾ ਫਾਈਨਲ ਆ ਔਰ 3ਰੀ 4ਥੀ ਪੋਜੀਸ਼ਨ ਲਈ ਚੱਲ ਹੀ ਰਿਹਾ ਮੈਚ ਔਰ ਫਾਈਨਲ ਮੈਚ ਸੁਰਜੀਤ ਹਾਕੀ ਅਕੈਡਮੀ ਅਤੇ PS ਮੋਹਾਲੀ ਦਾ ਵੈਸੇ ਜੀ ਗੱਲ ਕਰੀਏ ਕਰੋਨਾ ਤੋਂ ਬਾਅਦ ਬੱਚਿਆਂ ਦਾ ਬਹੁਤ ਜ਼ਿਆਦਾ ਰੁਝਾਨ ਵਧਿਆ ਹੈ ਗੇਮਾਂ ਵੱਲ ਕਿਉਂਕਿ ਗੇਮਾਂ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ ਕੀ ਕਹਿਣਾ ਚਾਹੋਗੇ ਬੱਚਿਆਂ ਨੂੰ ਦੇਖੋ ਕਰੋਨਾ ਕਾਲ ਦੇ ਵਿੱਚ ਸਾਡਾ ਬਹੁਤ ਨੁਕਸਾਨ ਹੋਇਆ ਈਵਨ ਸਪੋਰਟਸ ਦੇ ਸਾਰੇ ਪਾਸੇ ਹੀ ਇਹਦਾ ਮਾੜਾ ਅਸਰ ਪਿਆ ਔਰ ਸਪੋਰਟਸ ਖਾਸ ਕਰਕੇ ਸਪੋਰਟਸ 'ਤੇ ਸਾਡੇ ਬੱਚਿਆਂ ਦਾ ਬਹੁਤ ਨੁਕਸਾਨ ਕਿਉਂਕਿ ਦਿਨਾਂ ਬੱਚਿਆਂ ਨੇ 3-3 ਸਾਲ ਹਾਕੀ ਨਹੀਂ ਖੇਡੀ ਜਾਂ ਏਜ ਉਹਨਾਂ ਦੀ ਲਿਮਿਟ ਨਿਕਲ ਗਈ ਆ ਔਰ ਜੇ 18 'ਚ ਖੇਡਣਾ ਸੀ ਤਾਂ ਉਹਨਾਂ ਨੇ 21 'ਚ ਆ ਗਏ ਆ ਉਹ ਔਰ 3-4 ਸਾਲ ਕੋਈ ਜੋਬ ਨਹੀਂ ਨਿਕਲੀ ਇੰਡੀਆ ਦੇ ਵਿੱਚ ਸੋ ਉਹ ਘਰ ਬੈਠ ਗਿਆ ਪਲੇਅਰ ਜਿਨ੍ਹਾਂ ਨੇ ਜੋਬ ਲੈਣੀ ਸੀ ਇਸੇ ਤਰ੍ਹਾਂ ਜਿਹਨਾਂ ਜੋਬ ਲੈਣੀ ਸੀ ਉਹ ਉਪਰੇਜ ਹੋ ਗਿਆ ਡਿਪਾਰਟਮੈਂਟਾਂ ਦੇ ਵਿੱਚ ਅਤੇ ਸਪੋਰਟਸ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹ ਕਰੋਨਾ ਕਾਲ ਪਰ ਹੁਣ ਤਾਂ ਵੈਸੇ ਬਹੁਤ ਵਧੀਆ ਹੈ ਕਿਉਂਕਿ ਸਾਰੇ ਪਾਸੇ ਗੇਮਾਂ ਚੱਲ ਰਹੀਆਂ ਨੇ ਪੰਜਾਬ ਪੱਧਰ 'ਤੇ ਵੀ ਚੱਲ ਰਹੀਆਂ ਨੇ ਬਹੁਤ ਜ਼ਿਆਦਾ ਬੈਨੀਫਿਟ ਵੀ ਹੋਇਆ ਹੈ ਕਿਉਂਕਿ ਜਿਹੜੇ ਬੱਚੇ ਘਰਾਂ ਵਿੱਚ ਬੈਠੇ ਸੀ ਉਹਨਾਂ ਨੂੰ ਹੁਣ ਖੇਡਣ ਦਾ ਮੌਕਾ ਵੀ ਮਿਲਿਆ ਹੈ ਸੋ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਜੋ ਕਿ ਮੈਚ ਕਰਵਾਉਂਦੇ ਨੇ ਔਰ ਬੱਚਿਆਂ ਦੇ ਫਿਊਚਰ ਨੂੰ ਬ੍ਰਾਈਟ ਵੀ ਕਰਾਉਂਦੇ ਨੇ ਸੋ ਜਾਂਦੇ ਜਾਂਦੇ ਇੱਕ ਮੈਸੇਜ ਜ਼ਰੂਰ ਲੈਣਾ ਚਾਹਾਂਗੇ ਸਰ ਕੀ ਮੈਸੇਜ ਦੇਣਾ ਚਾਹੋਗੇ ਸੋ ਇਹ ਗਵਰਨਮੈਂਟ ਦਾ ਬਹੁਤ ਅੱਛਾ ਕੰਮ ਆ ਜਿਹੜਾ ਕਿ ਇਹਨਾਂ ਨੇ ਪਹਿਲਾਂ ਪੰਜਾਬ ਗੇਮਾਂ ਕਰਾਈਆਂ ਔਰ ਇੰਟਰ ਡਿਸਟ੍ਰਿਕਟ ਹੋ ਰਹੀ ਪੰਜਾਬ ਚੈਂਪੀਅਨਸ਼ਿਪ ਹੋ ਰਹੀ ਆ ਇਸੇ ਤਰ੍ਹਾਂ ਟੂਰਨਾਮੈਂਟ ਚੱਲਦੇ ਰਹਿਣ ਤਾਂ ਕਿ ਬੱਚਿਆਂ ਨੂੰ ਐਕਸਪੋਜ਼ਰ ਮਿਲੇ ਔਰ ਵੱਧ ਤੋਂ ਵੱਧ ਪਲੇਅਰ ਸਾਡੇ ਗਰਾਊਂਡਾਂ ਦੇ ਵਿੱਚ ਨਸ਼ਿਆਂ ਤੋਂ ਦੂਰ ਰਹਿਣ ਆਪਣੀ ਸਿਹਤ ਦਾ ਖਿਆਲ ਰੱਖਣ ਔਰ ਪੰਜਾਬ ਔਰ ਇੰਡੀਆ ਦਾ ਨਾਂ ਕਰਨ ਥੈਂਕ ਯੂ ਅੱਜ ਅਸੀਂ ਪਹੁੰਚੇ ਹਾਂ ਜੀ ਸ਼ਹਿਰ ਜਲੰਧਰ ਸੁਰਜੀਤ ਹਾਕੀ ਓਲੰਪੀਅਨ ਸਟੇਡੀਅਮ ਦੇ ਵਿੱਚ ਜਿੱਥੇ ਅੱਜ ਮੈਚ ਹੋ ਰਹੇ ਨੇ ਹਾਕੀ ਦੇ ਕਿਉਂਕਿ ਉਹ ਚਾਹੁੰਦੇ ਨੇ ਕਿ ਸਾਡੇ ਗੁਰੂ ਦਾ ਸਾਡੇ ਦੇਸ਼ ਦਾ ਸਾਡੇ ਪੰਜਾਬ ਦਾ ਸਾਡੇ ਸਕੂਲ ਦਾ ਨਾਮ ਉੱਚਾ ਹੋਵੇ ਬਣੇ ਰਹੋ ਜੀ ਸੇਂਟ ਸੋਲਜ਼ ਟਾਈਮਸ ਦੇ ਵਿੱਚ ਕੈਮਰਾਮੈਨ ਵਿਨੋਦ ਦੇ ਨਾਲ ਮੈਂ ਹਾਂ ਕੋਮਲ ਸ਼ਹਿਰ ਜਲੰਧਰ ਤੋਂ